वो तेरी ओ जा गया ये मुंह से पानी निकल गया ये ओ तेरी ओए ओ नप ओए नप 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 सिंह साड़न नहीं भैया सिंह ओ डॉक्टर साहब आए सिंह साड़न सिंह ये बड़े बड़े है यार ये साड़ने जो सारे सिंह अच्छी दे सिंह साड़ने अच्छे से हाँ हाँ छुरियाँ जी हाँ इन्होंने साड़ने चल भैया चल ना तो ठोकनी है रस्सा ओ तेरी ओए ओ नाक चलो करता ही वो तेरी ओ जा ओ परा भज वे ये वैसे ही डरदी गई सेट खिच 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 और निकल गई और खिच ओए नप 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 हुण वे पई ये एवें ना कर बंदे तो ही थोड़े जे दो के बंदे जे ये भज गई ते हाँ जी भाई सिंह साफ करना जी बाल बड़ी अथरी जी यार ये हम सील हो गया बाल कट भैया तखे बड़ी कि दूसरे दो कट्टे दूसरे पासे भी बड़ी औखा काम है एक दूसरे पासों नहीं जाना ये दूसरे पासों नहीं होना तो होर
ਤੈਨੂੰ ਮੈਂ ਦੱਸੀ ਤੇ ਜਾਣਾ ਵੀ ਜੇ ਇਹਦੇ ਆਪਾਂ ਤਾਂ ਮੁੱਕਿਆ ਤਾਰ ਤੇ ਆ ਇਹ ਆਪ ਨੂੰ ਪਿਆ ਹਾਲ ਇਧਰ ਕਿੰਨੀਆਂ ਨੇ ਐਵੇਂ ਹੱਥ ਨੀਵਾ ਰੱਖ ਫੇਰ ਨਹੀਂ ਹੋਇਆ ਤੈਨੂੰ ਦੱਸਦਾ ਮੈਂ ਲੱਗਦਾ ਭੱਜ ਜਾ ਇੱਥੋਂ ਚੇਤਾ ਨਹੀਂ ਵੰਨ ਲੈ ਗਿਆ ਪਰ ਨਹੀਂ ਮੇਰੇ ਤੋਂ ਮੁੜ ਕੇ ਮਾਰ ਗਲਤ ਹੋਇਆ ਮੇਰੇ ਤੋਂ ਫੇਰ ਕਹਿੰਦਾ ਤੂੰ ਗਲਤ ਕਰਕੇ ਦੇ ਖਿੱਚਣੇ ਕਿਨੇ ਮੈਨੂੰ ਕਹਿ ਗਿਆ ਤੂੰ ਫੇਰ ਤੇ ਮੂੰਹ ਕਿਨੇ ਫੜਨਾ ਸੱਲੀ ਨੇ ਚੱਲ ਵਾਲੀ ਨੇ ਚੰਗਾ ਫਸਾਇਆ ਜੀ ਹਾਂ ਯਾਰ ਤਾਂ ਗਹਿਰਾ ਫੜਨਾ ਯਾਰ ਨਾ ਮੂੰਹ ਤਾਂ ਕਿਨੇ ਫੜਨਾ ਨਾ ਮੜ ਜਾ ਹੱਸ ਗਿਆ ਤਾਂ ਲਾਣਾ ਫਿਰ ਮੈਂ ਤੇ ਫੇਰੂ ਤਾਰ ਓਏ ਮੂੰਹ ਚੱਕਣਾ ਹੀ ਉਹਨੇ ਬੜੀ ਸੀ ਬਈ ਏ ਉਹ ਵੇ ਆ ਜਾ ਇੱਥੇ ਵਾਲੇ ਕੀ ਵਿੱਚ ਗਾਂ ਵੀ ਉਹਦੇ ਲੈ ਆਉਂਦੇ ਕਰਮ ਕਰਕੇ ਲਓ ਨਿਕਲੋ ਕਿ ਨਹੀਂ ਫੋਨ ਨਿਕਲਣਾ ਉਹਦੇ ਉਹ ਕੁੱਤੇ ਬਹਿ ਜੇ ਤਾਂ ਹੁੰਦੇ ਆ ਕਾਬੂ ਕਰਕੇ ਰੱਖਣਾ ਹੀ ਸਿੰਘ ਵੀ ਨੰਬਰ ਆ ਲਈ ਬਿਸਮਿਲ੍ਲਾ ਝਾਣ ਤੇ ਆਏ ਝਾਣ ਤੇ ਥੱਲੇ ਨੂੰ ਜਾਣ ਦੇ ਆਈ ਥੱਲੇ ਨੂੰ ਗਿਆ ਇਹ ਮੂੰਹ ਚ ਪਾਣੀ ਨਿਕਲ ਗਿਆ ਇਹ ਬੜੀ ਪੀੜ ਹੁੰਦਾ ਈ ਓਏ ਓਏ ਬੜੀ ਪੀੜ ਹੋਈ ਉਹਨੂੰ ਇਹ ਉਹ ਲੈ ਆ ਅੱਗ ਤੇ ਬੜੀ ਪੀੜ ਓਏ ਪੀੜ ਬਹੁਤ ਹੋਈ ਆ ਬੜਾ ਪੀੜ ਹੋਇਆ ਯਾਰ ਉਹਨਾਂ ਵੇਖੋ ਕੋਨੀ ਤੇਰਾ ਸਮਾਨ ਬਹੁਤਾ ਲੰਮਾ ਆ ਗਈ ਇਸ ਬੰਦੇ ਨੂੰ ਦਿੱਤੇ ਉਹ ਯਾਰ ਗੈਸ ਦੂਸਰਾ ਚਲਾ ਤੂੰ ਕਹਿ ਇਹਦੇ ਨਾਲ ਕੁਝ ਨਹੀਂ ਹੋਇਆ ਤੇ ਤੁਸੀਂ ਰੱਖੇ ਨਹੀਂ ਪਹਿਲਾਂ ਤੇ ਰੱਖੇ ਨਹੀਂ ਹੋਵੇ ਅੱਗ ਤੇਜ਼ ਕਰ ਉਹਨੂੰ ਥੱਲੋਂ ਹਵਾ ਤੇਜ਼ ਕਰ ਉਹਦੀ ਉਹ ਵਿੱਚੋਂ ਖੋਲ ਇਹ ਵਿੱਚ ਹੋ ਗਿਆ ਇਹ ਕਿਵੇਂ ਭਰੂ ਤੈਨੂੰ ਭਰ ਕੇ ਦਵਾਂ ਕੀ ਹੈ ਵਿੱਚ ਦਵਾਈ ਪਾਊਗਾ ਦਵਾਈ ਹੌਲੀ ਹੁੰਦਾ ਹੈ ਇਹਨਾਂ ਵਿੱਚੋਂ ਕਰਕੇ ਮੀਟਿੰਗ ਕਰ ਲਈ ਦੇਰ ਜਿਹੜੀ ਹੋਈ ਬਰਦਾਸ਼ਤ ਹੋ ਗਈ ਹੁਣ ਬਸ ਕਰ ਲਈ ਆਂਦਾ ਇਹਨੂੰ ਪਾਸਾ ਵੀ ਦਵਾਉਣਾ ਇੰਨੀ ਜਾਣ ਹੀ ਮੈਂ ਤਾਰ ਭੱਜਾ ਲੈ ਤੂੰ ਪੇ ਡਾਕਟਰ ਲੱਗੀ ਆਗਾ ਛੇਤੀ ਲੈ ਕੇ ਆ ਟਾਈਮ ਨਹੀਂ ਹੈ ਲੱਗੀ ਆ ਬਿਸਮਿਲ੍ਲਾ ਸੱਚਾ ਵਾਲਾ ਇੱਥੇ ਹੱਥ ਪਾ ਮੂੰਹ ਵੱਲੋਂ ਰੋਜੇ ਦੇ ਨਾਲ ਬੋਲ ਤੇ ਰੋਜਾ ਕਿਹੜਾ ਬਾਹਰ ਆ ਚੱਲਾ ਉਹ ਪਰਲੇ ਪਾਸੋਂ ਨੱਪ ਰੋਜੇ ਨਾਲ ਚੰਗਾ ਹਾਂ ਜਿਹੜੀ ਉੱਚੀ ਜੀ ਆ ਜਿਹੜੀ ਇੱਥੋਂ ਥੱਲੇ ਰਸਤੇ ਨੂੰ ਪਾ ਸੜੀਆ ਤੇਰਾ ਬਹੁਤਾ ਲੰਮਾ ਭਾਜਾ ਕਰੇ ਬਾਜਾ ਘਰੇ ਡਰ ਲੱਗੂ ਉਹਨਾਂ ਨੂੰ ਮੇਰੇ ਮੂੰਹ ਨੂੰ ਲਾਸੀ ਯਾਰ ਤੂੰ ਨੂੰ ਉੱਤੇ ਤਾਂ ਕਰਨਾ ਸਰਾਣੇ ਤੇ ਤੂੰ ਤਾਂ ਆਪ ਛਾਂਦਾ ਇਹਨਾਂ ਉਹ ਕਿਹੜਾ ਇੱਕ ਸਾਈਡ ਤੇ ਰੱਖਿਆ ਹੈ ਕਦੇ ਜਾਨ ਤੇ ਬਣਾਇਆ ਬਾਪੂ ਜਾ ਸੈਨ ਤੇ ਫਿਰ ਸੂਦ ਮਾਰੀ ਜਾ ਨਾਲ ਦੀ ਨਾਲ ਸਰਾਣੇ ਦੇ ਉੱਤੇ ਜਾ ਬੈਠਾ ਇੰਨਾ ਕ ਬੜਾ ਓਏ ਉੱਥੇ ਰੱਖ ਲੈ ਗਿਆ ਬੜਾ ਉਹ ਉੱਥੇ ਰੱਖ ਦੇ ਉਹਦੇ ਜੀ ਪਾਣੀ ਪਾਈ ਫਿਰਦੇ ਘਰੇ ਇਹ ਕੀ ਤਾਂ ਹੋਣਾ ਉਹ ਬਾੜ ਹੋਣ ਲਿਆ ਭੋਰਾ ਓਏ ਤੇ ਰਲਿਆ ਤੇਰਾ ਸਰੋਂ ਵਾਲਾ ਕਦੋਂ ਕੱਲਾ ਕਰੋ ਸਰੋਂ ਲਿਆ ਲੈ ਗਿਆ ਜਾ ਦਿਖਾਓ ਉਹ ਘਰੋਂ ਲਿਆ ਜਾ ਛੱਲਾ ਆ ਉਹ ਸਰੋਂ ਦਾ ਘਰੋਂ ਫੜ ਕੇ ਲਿਆ ਸਰੋਂ ਦਾ ਲਿਆਈ ਮੈਨੂੰ ਇੱਕੋ ਨਾਲ ਹੀ ਹੋ ਜਾਂਦਾ ਸਰੀਆ ਤੇਰਾ ਬਹੁਤਾ ਲੰਮਾ ਹੈ ਛੋਟਾ ਰੱਖ ਆਹੋ ਐ ਚਾਸ ਨਹੀਂ ਲੈਂਦੀ ਹਨਾ ਅੱਡੀਆਂ ਬਵਾਨੀਆਂ ਨਾ ਇਹ ਤੋਂ ਉਹਦੀ ਸੁਣ ਲਓ ਅੱਗੇ ਇੱਕ ਨਹੀਂ ਗਰਮ ਹੁੰਦਾ ਹੁਣ ਜੀ ਕਹਿੰਦਾ ਦੂਜਾ ਵੀ ਲੈ ਜਾ ਕਰ ਲੈ ਚੰਗੀ ਤਰ੍ਹਾਂ ਕਰ ਸਮਾਨ ਲੈ ਜਾ ਖਰੋੜਿਆਂ ਵਾਲਾ ਮੈਂ ਕੌਣ ਲਿਆ ਹਾਂ ਜਿਹੜੀ ਉੱਚੀ ਜੀ ਨੀਵੀਂ ਕਰਦੇ ਆ ਬਹੁਤਾ ਹੁਣ ਵੇਖੋ ਭਾਈ ਲੱਤ ਥੱਲੇ ਨਾ ਲਵਾ ਦੇ ਚੰਗੀ ਤਰ੍ਹਾਂ ਤਾਈਆਂ ਕਹਿ ਨਹੀਂ ਚੰਗੀ ਤਰ੍ਹਾਂ ਸਾਰਿਆਂ ਨੂੰ ਹੱਥ ਕਰ ਲਾ ਉੱਥੇ ਰੱਖ ਦੇ ਉਹਨਾਂ ਕੀ ਫੇਰ ਤੇਰੇ ਨਾਲ ਨਾਸਾ ਘੁੱਟ ਦੇਣੀਆਂ ਕੁੜੀ ਜਾਵੇ ਓਏ ਉਹ ਪਰਾ ਬਾੜੀ ਤੇ ਰੱਖਿਆ ਚੜ ਗਈ ਸਮੈਲ ਭਰਾਵਾ ਹੂੰ ਕਿਤੋਂ ਵੀ ਉਹ ਦੇਣਾ ਇਹਨੇ